Hello everybody and welcome back to the 9th lesson in our Sabbath School study. ਸਾਰਿਆਂ ਨੂੰ ਸਬਤ ਸਕੂਲ ਦੇ ਵਿੱਚ ਜੀ ਆਇਆਂ ਕਹਿ ਰਹੇ ਹਾਂ ਔਰ ਇਸ ਹਫਤੇ ਦਾ 9 ਨੰਬਰ ਆ ਸਬਕ ਦਾ। This week we're talking about the covenant sign. ਔਰ ਇਸ ਹਫਤੇ ਅਸੀਂ ਦੇਖਣਾ ਕਿ ਜੋ ਪ੍ਰਭੂ ਨੇ ਸਾਡੇ ਨਾਲ ਨੇਮ ਬੱਧਾ ਸੀ ਉਹਦਾ ਨਿਸ਼ਾਨ ਕੀ ਹੈ। So we're going to start this lesson by actually looking back and seeing what we've learned already. ਔਰ ਇਸ ਦਾ ਅਰਥ ਹੈ ਕਿ ਜੋ ਅਜੇ ਤੱਕ ਅਸੀਂ ਸਿੱਖਿਆ ਹੈ ਪ੍ਰਭੂ ਦੇ ਨੇਮ ਬਾਰੇ ਜਾਂ ਉਹਦੀ ਇਕਰਾਰਨਾਮੇ ਬਾਰੇ ਉਹਦੇ ਬਾਰੇ ਗੌਰ ਕਰਾਂਗੇ। So the first thing that we've seen is that this idea of a covenant, making a covenant, it was God's idea, not ours. ਔਰ ਸਭ ਤੋਂ ਪਹਿਲਾਂ ਅਸੀਂ ਇਹ ਦੇਖਣਾ ਕਿ ਜਿਹੜਾ ਇਹ ਨੇਮ ਦਾ ਜਾਂ ਇਕਰਾਰਨਾਮਾ ਜਾਂ ਅਹਿਦਨਾਮਾ ਹੋਇਆ ਇਹ ਕਿਸੇ ਇਨਸਾਨ ਦਾ ਖਿਆਲ ਨਹੀਂ ਸੀ, ਇਹ ਪ੍ਰਭੂ ਨੇ ਆਪ ਦੱਸਿਆ, ਆਪ ਉਹਨੇ ਇਨਵੀਟੇਸ਼ਨ ਦਿੱਤੀ ਹੈ। We've seen that entering into this covenant, it's by invitation only. ਔਰ ਤੁਸੀਂ ਦੇਖੋ ਕਿ ਇਹ ਜਦੋਂ ਇਹ ਅਹਿਦਨਾਮਾ ਇਨਸਾਨ ਨਾਲ ਬਣਾਇਆ ਗਿਆ ਤੇ ਉਹ ਇੱਕ ਦਾਵਤ ਦਿੱਤੀ ਗਈ ਹੈ। This means it's an act of grace that we're allowed to be in a covenant with God. ਔਰ ਜਿਸ ਦਾ ਅਰਥ ਹੋਇਆ ਕਿ ਪ੍ਰਭੂ ਨੇ ਸਾਡੇ ਤੇ ਤਰਸ ਕੀਤਾ ਤਾਂ ਉਹਨੇ ਸਾਡੇ ਨਾਲ ਇਹ ਅਹਿਦ ਬੰਨਿਆ। We've seen that we can't earn our way into the covenant. We can't buy our way into the covenant. ਅਸੀਂ ਇਸ ਕਰਕੇ ਜੋ ਇਸ ਕਵਨੈਂਟ ਦੇ ਵਿੱਚ ਜਾਂ ਨੇਮ ਦੇ ਵਿੱਚ ਜੋ ਕੁਝ ਵੀ ਆ ਇਸ ਨੇਮ ਦੇ ਵਿੱਚ ਅਸੀਂ ਆਪਣੇ ਆਪ ਕੁਝ ਨਹੀਂ ਸੀ ਕਰ ਸਕਦੇ। So that means we can't keep enough rules to force God or oblige God into making this covenant with us. It's purely grace. ਇਸ ਦਾ ਅਰਥ ਇਹ ਵੀ ਹੈ ਕਿ ਅਸੀਂ ਜਿੰਨੇ ਮਰਜ਼ੀ ਆਪਣੇ ਸ਼ੁੱਧ ਕੰਮ ਕਰੀਏ, ਪਵਿੱਤਰ ਕੰਮ ਕਰੀਏ, ਅਸੀਂ ਕਦੇ ਵੀ ਪ੍ਰਭੂ ਨੂੰ ਮਜਬੂਰ ਨਹੀਂ ਕਰ ਸਕਦੇ ਕਿਉਂਕਿ ਸਾਡਾ ਜੋ ਕੁਝ ਵੀ ਕਰਦੇ ਹਾਂ ਉਹਦੇ ਵਿੱਚ ਫੇਰ ਵੀ ਕੁਛ ਨਾ ਕੁਛ ਕਮੀ ਹੈ ਤੇ ਇਹ ਪ੍ਰਭੂ ਦੀ ਮਿਹਰਬਾਨੀ ਹੈ ਕਿ ਉਹਨੇ ਸਾਡੇ ਨਾਲ ਅਹਿਦ ਕੀਤਾ ਸਾਨੂੰ ਬਚਾਉਣ ਦਾ। But what we did learn last week is that God's law is connected to the covenant. ਅਸੀਂ ਪਿਛਲੇ ਹਫਤੇ ਇਹ ਜ਼ਰੂਰ ਸਿੱਖਿਆ ਕਿ ਜੋ ਪ੍ਰਭੂ ਦੇ ਹੁਕਮ ਨੇ, ਜੋ ਉਹਦੀਆਂ ਆਗਿਆ ਨੇ, ਉਹਨਾਂ ਦਾ ਸੰਬੰਧ ਇਸ ਅਹਿਦ ਦੇ ਨਾਲ ਹੈ ਜੋ ਉਸਨੇ ਸਾਡੇ ਨਾਲ ਅਹਿਦ ਜਾਂ ਇਕਰਾਰਨਾਮਾ ਕੀਤਾ। So really what this means is that keeping the rules can't get us in, but breaking the rules can get us thrown out once we are in. ਇਸ ਦਾ ਅਰਥ ਇਹ ਵੀ ਹੈ ਕਿ ਜਦੋਂ ਜਿੰਨੇ ਮਰਜ਼ੀ ਅਸੀਂ ਅਸੂਲ ਪ੍ਰਭੂ ਦੇ ਮੰਨੀਏ ਉਸ ਅਹਿਦ ਦੇ ਵਿੱਚ ਅਸੀਂ ਨਹੀਂ, ਪਰ ਜੇ ਉਹਨਾਂ ਨੂੰ ਨਾ ਮੰਨੀਏ ਤੇ ਕਦੇ ਵੀ ਪ੍ਰਭੂ ਦਾ ਜਿਹੜਾ ਸਾਡੇ ਨਾਲ ਬਚਾਉਣ ਦਾ ਵਾਅਦਾ ਅਹਿਦ ਕੀਤਾ ਉਹਦੇ 'ਚ ਜਾ ਨਹੀਂ ਸਕਦੇ। We've seen that with this covenant comes reward but also obligation. ਅਸੀਂ ਦੇਖਦੇ ਹਾਂ ਕਿ ਜੋ ਪ੍ਰਭੂ ਨੇ ਸਾਡੇ ਨਾਲ ਇਕਰਾਰਨਾਮਾ ਕੀਤਾ ਉਹਦੇ ਨਾਲ ਸਾਡੀਆਂ ਕੁਝ ਜ਼ਿੰਮੇਵਾਰੀਆਂ ਵੀ ਵਧਦੀਆਂ ਨੇ। The rewards, if you remember, God said, I'm going to make you a great nation, I'm going to give you land, etc., etc. ਔਰ ਇਹਦੇ ਵਿੱਚ ਪ੍ਰਭੂ ਨੇ ਜੋ ਸਾਨੂੰ ਉਹਦੇ ਹੁਕਮਾਂ ਦੇ ਵਿੱਚ ਰਹਿਣ ਦੇ ਨਾਲ ਜੋ ਦੱਸਿਆ ਸੀ ਕਿ ਮੈਂ ਤੁਹਾਨੂੰ ਜੇ ਮੇਰੇ ਨਾਲ ਤੁਸੀਂ ਆਗਿਆਕਾਰੀ ਰਹੋ ਤਾਂ ਮੈਂ ਤੁਹਾਨੂੰ ਬਹੁਤ ਸਾਰਾ ਇਨਾਮ ਦਿਆਂਗਾ, ਜਿੱਦਾਂ ਨਵਾਂ ਅਸਮਾਨ, ਨਵੀਂ ਜ਼ਮੀਨ ਔਰ ਇਸ ਦੁਨੀਆ ਦੇ ਉੱਤੇ ਵੀ ਬਰਕਤ ਦਊਂਗਾ। And we saw that the obligations were that we had to keep God's law, His commandments. ਸਾਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਇਹ ਹੈ ਕਿ ਸਾਨੂੰ ਜੋ ਪ੍ਰਭੂ ਦੀ ਆਗਿਆ ਸਾਨੂੰ ਦਿੱਤੀਆਂ ਇਸ ਅਹਿਦ ਦੇ ਵਿੱਚ ਉਹਨਾਂ ਦੇ ਉੱਤੇ ਚੱਲਦੇ ਰਹੀਏ। Yeah, God is inviting us into His house, but He's not going to let us come in and tear the place up. ਔਰ ਜਿਸ ਤਰ੍ਹਾਂ ਕਿ ਪ੍ਰਭੂ ਦਾ ਜਦੋਂ ਸਾਨੂੰ ਆਪਣੇ ਘਰ ਵਿੱਚ ਸੱਦਦਾ ਤਾਂ ਉਹਦਾ ਮਤਲਬ ਹੈ ਵੀ ਉਹਦੇ ਘਰ ਵਿੱਚ ਰਹਿ ਕੇ ਕੁਛ ਅਸੂਲ ਬੰਨਣੇ ਪੈਣੇ ਆ, ਉੱਥੇ ਉਹਦੇ ਘਰ ਨੂੰ ਉਹਦੇ ਵਿੱਚ ਵੜ ਕੇ ਉਥਲ ਪਥਲ ਨਹੀਂ ਕਰ ਦੇਣਾ ਉਹਦੇ ਘਰ ਨੂੰ। Yeah, and that makes sense, right, Dad? ਯਾ ਇਹਦਾ ਕੋਈ ਅਰਥ ਵੀ ਇਹਦਾ ਕੋਈ ਨਿਕਲਦਾ ਹੈ। He threw Satan out for sinning, and He's not going to let us go up doing the same thing that He threw Satan out for. ਜਦੋਂ ਕਿ ਸ਼ੈਤਾਨ ਨੇ ਉਹ ਭੈੜਾ ਕੰਮ ਕੀਤਾ ਤੇ ਜਦੋਂ ਉਹਨੇ ਅਸਮਾਨ ਦੇ ਉੱਤੋਂ ਥੱਲੇ ਸੁੱਟਤਾ ਸ਼ੈਤਾਨ ਨੂੰ, ਤੇ ਇਸੇ ਤਰੀਕੇ ਨਾਲ ਅਸੀਂ ਉਹਦੇ ਘਰ ਵਿੱਚ ਵੜ ਕੇ ਵੀ ਤੇ ਇਦਾਂ ਦੇ ਕੰਮ ਉਲਟੇ ਸਿੱਧੇ ਨਹੀਂ ਕਰ ਸਕਦੇ। Yeah, somewhere along the way, during the course of this life, we have to change. ਔਰ ਇਸ ਦਾ ਅਰਥ ਹੈ ਕਿ ਇਸ ਜੀਵਨ ਦੇ ਵਿੱਚ ਜੋ ਪ੍ਰਭੂ ਸਾਨੂੰ ਬਖਸ਼ਦਾ ਹੈ, ਇਸ ਜੀਵਨ ਦੇ ਵਿੱਚ ਸਾਨੂੰ ਆਪਣੀ ਕੁਛ ਨਾ ਕੁਛ ਤਬਦੀਲੀ ਕਰਨੀ ਪਏਗੀ, ਸਾਨੂੰ ਬਦਲਣਾ ਪਏਗਾ। Yeah, we have to come to love God's law. ਔਰ ਸਾਨੂੰ ਪ੍ਰਭੂ ਦੇ ਨਾਲ ਪਿਆਰ ਦੇ ਵਿੱਚ ਉਹਦੀਆਂ ਆਗਿਆ ਮੰਨਣੀਆਂ ਪੈਣੀਆਂ। So last week we started looking at how the law is connected to this covenant. ਔਰ ਪਿਛਲੇ ਹਫ਼ਤੇ ਦੇਖਿਆ ਸੀ ਕਿ ਜੋ ਪ੍ਰਭੂ ਨੇ ਆਗਿਆ ਦਿੱਤੀਆਂ ਸਾਨੂੰ ਉਹਦਾ
ਪ੍ਰਭੂ ਨੇ ਜੋ ਅਹਿਦ ਕੀਤਾ ਸਾਨੂੰ ਬਚਾਉਣ ਦਾ, ਉਹਦੇ ਨਾਲ ਕੀ ਰਿਸ਼ਤਾ ਸੀ। So this week, we're just going to go a little bit further and take a look at one specific part of that law. ਔਰ ਉਸ ਜਿਹੜੇ ਪ੍ਰਭੂ ਨੇ ਸਾਨੂੰ ਆਗਿਆ ਦਿੱਤੀਆਂ ਨੇ, ਹੁਕਮ ਦਿੱਤੇ ਨੇ ਸਾਨੂੰ, ਉਹਨਾਂ ਦੇ ਵਿੱਚੋਂ ਇੱਕ ਖਾਸ ਗੱਲ ਜਿਹੜੀ ਆ ਉਹਦੇ ਤੇ ਗੌਰ ਕਰਨੀ ਪੈਣੀ ਆ। That's right. We're going to take a look at the fourth commandment, otherwise known as the Sabbath. ਔਰ ਹਕੀਕਤ ਇਹ ਆ ਕਿ ਇੱਕ ਜਿਹੜਾ ਹੁਕਮ ਆ ਉਹਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਆ, ਜਿਹੜਾ ਨਾਂ ਰੱਖਿਆ ਕਿ ਇਹ ਸੈਬਤ ਦਾ ਜਿਹੜਾ ਚੌਥਾ ਹੁਕਮ ਆ, ਉਹਦੇ ਬਾਰੇ ਸਿੱਖਾਂਗੇ। Okay, so the first thing that the lesson brings out is that the Sabbath, the origin of the Sabbath was at creation. ਔਰ ਅਸੀਂ ਦੇਖਦੇ ਹਾਂ ਕਿ ਜਦੋਂ ਇਹ ਨੇਮ ਵੱਧ ਗਿਆ ਸਬਤ ਦੇ ਵਿੱਚ, ਸਬਤ ਦੇ ਬਾਰੇ, ਉਹ ਜਦੋਂ ਕਿ ਮਨੁੱਖ ਨੂੰ ਬਣਾਇਆ ਗਿਆ, ਉਹਦੇ ਸ਼ੁਰੂ ਦੇ ਵਿੱਚ, ਆਰੰਭ ਵਿੱਚ ਹੀ ਇਹ ਦੱਸਿਆ ਗਿਆ। And this makes sense. ਔਰ ਇਹਦਾ ਕੋਈ ਅਰਥ ਵੀ ਅਸੀਂ ਸਮਝ ਸਕਦੇ ਹਾਂ। If you think about how we keep time as humans, ਔਰ ਇਹਦਾ ਇਹ ਵੀ ਅਰਥ ਹੈ ਕਿ ਜਿਸ ਤਰ੍ਹਾਂ ਅਸੀਂ ਇਨਸਾਨ ਹੋ ਕੇ ਆਪਣਾ ਜੀਵਨ ਦੇ ਜੋ ਸਾਡੇ ਕੋਲ ਸਮਾਂ, ਉਹਨੂੰ ਕਿਸ ਤਰ੍ਹਾਂ ਉਹਦਾ ਵਰਤਾਓ ਕਰਦੇ ਹਾਂ। we keep time by the moving of the planets, right? ਔਰ ਅਸੀਂ ਜਿਸ ਤਰ੍ਹਾਂ ਜਿਹੜੇ ਪਲਾਟ ਦੇ ਵਿੱਚ ਸੂਰਜ ਦੇ ਚੰਦ ਤਾਰੇ ਜਿਹੜੇ ਘੁੰਮਦੇ ਨੇ, ਅਸੀਂ ਉਹਨਾਂ ਦੇ ਮੁਤਾਬਕ ਸਮਾਂ ਜਿਹੜਾ ਉਹਨੂੰ ਬਣਦੇ ਹਾਂ, ਸਮਝਦੇ ਹਾਂ। And in the case of months, we actually keep track of that by watching how long it takes the moon to go around the planet. ਔਰ ਜਿਹੜੇ ਸਾਡੇ ਜਿਨ੍ਹਾਂ ਨੂੰ ਅਸੀਂ ਮਹੀਨੇ ਕਹਿੰਦੇ ਹਾਂ, ਉਹ ਵੀ ਅਸੀਂ ਦੇਖਦੇ ਹਾਂ ਕਿ ਕਿੱਦਾਂ ਦੇਖਦੇ ਹਾਂ ਕਿ ਜਿਹੜਾ ਚੰਦ ਆ ਉਹ ਕਿਸ ਤਰ੍ਹਾਂ ਘੁੰਮਦਾ ਹੈ। But there's nothing in space. There's nothing as far as the planets go that help us understand where the 7-day week came from. ਲੇਕਿਨ ਜਿੱਥੋਂ ਤੱਕ 7 ਦਿਨਾਂ ਦਾ ਜਿਹੜਾ ਹਫਤਾ ਸ਼ੁਰੂ ਤੋਂ ਬਣਾਇਆ ਗਿਆ, ਇਹਦੇ ਵਿੱਚ ਇਹ ਚੰਦ ਸੂਰਜ ਤਾਰਿਆਂ ਦੇ ਨਾਲ ਕੋਈ ਪਤਾ ਨਹੀਂ, ਇਹ ਨਹੀਂ ਬਣਦਾ ਪੂਰਾ, ਲੇਕਿਨ ਇਹਦੇ ਬਾਰੇ ਅਸੀਂ ਸਮਝਣਾ ਹੈ। If you look in history all the way back, as far as you can go, the human race has been keeping inexplicably this 7-day weekly cycle. ਔਰ ਜਦੋਂ ਤੁਸੀਂ ਦੁਨੀਆ ਦੇ ਆਰੰਭ ਤੋਂ ਲੈ ਕੇ ਜਦੋਂ ਤੱਕ ਵੀ ਦੁਨੀਆ ਬਣੀ ਆ, ਉਹਦੇ 'ਚ ਤੁਸੀਂ ਦੇਖੋਗੇ ਕਿ ਇਹ ਜਿਹੜਾ 7 ਦਿਨਾਂ ਦਾ ਹਫਤਾ ਜਿਹਨਾਂ ਵੀਕ ਕਹਿੰਦੇ ਆ, ਇਹ ਉਦੋਂ ਤੋਂ ਚੱਲਿਆ ਆ ਰਿਹਾ। The only explanation is because at creation God established the 7-day week. ਔਰ ਇਹਦਾ ਇੱਕੋ ਹੀ ਸਾਨੂੰ ਪਤਾ ਚੱਲਦਾ ਕਿ 7ਵੇਂ ਹਫਤਾ ਜਿਹੜਾ 7 ਦਿਨਾਂ ਦਾ ਹਫਤਾ ਬਣਦਾ, ਇਹਦਾ ਮੁੱਢ ਜਿਹੜਾ ਪ੍ਰਭੂ ਨੇ ਸ਼ੁਰੂ ਦੇ ਵਿੱਚ ਹੀ ਜਦੋਂ ਇਨਸਾਨ ਨੂੰ ਬਣਾਇਆ, ਉਦੋਂ ਦਾ ਹਫਤਾ ਇਹਨੇ ਬਣਾ ਦਿੱਤਾ ਪ੍ਰਭੂ ਨੇ। Now this is important because a lot of people misunderstand something about the Sabbath. ਔਰ ਇਹ ਬੜਾ ਜ਼ਰੂਰੀ ਹੈ ਸਾਨੂੰ ਇਹ ਸਮਝਣਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਇਹ ਸਬਤ ਦੇ ਬਾਰੇ ਬਹੁਤ ਭੁਲੇਖਾ ਪਿਆ ਹੋਇਆ। A lot of Christians today, they think that the Sabbath belonged to the Jews of the Old Testament. ਕਿਉਂਕਿ ਬਹੁਤ ਸਾਰੇ ਮਸੀਹੀ ਲੋਕ ਵੀ ਇਹ ਸੋਚਦੇ ਨੇ ਕਿ ਜਿਹੜਾ ਸਬਤ ਆ ਉਹ ਤੇ ਪੁਰਾਣੇ ਨੇਮ ਦੇ ਮੁਤਾਬਕ ਯਹੂਦੀਆਂ ਨੂੰ ਦਿੱਤਾ ਗਿਆ ਸੀ। And they feel like that it doesn't pertain to them, that they don't have to keep it. ਔਰ ਇਸ ਕਰਕੇ ਉਹ ਕਹਿੰਦੇ ਨੇ ਕਿ ਇਹਦਾ ਫਿਰ ਸਾਡੇ ਨਾਲ ਕੋਈ ਸੰਬੰਧ ਨਹੀਂ ਹੈ। They believe that Christians aren't obligated to keep the seventh-day ਉਹ Sabbath. ਸੋਚਦੇ ਨੇ ਕਿ ਜੋ ਪ੍ਰਭੂ ਯਿਸੂ ਮਸੀਹ ਦੇ ਪੈਰੋਕਾਰ ਆ, ਉਹਨਾਂ ਦੇ ਉੱਤੇ ਇਹ ਗੱਲ ਲਾਗੂ ਨਹੀਂ ਹੁੰਦੀ। But we see that at creation, there wasn't an Israelite or a Jew around for another 1,000 or more years. ਲੇਕਿਨ ਤੁਸੀਂ ਹਿਸਟਰੀ ਨੂੰ ਦੇਖੋ, ਤਵਾਰੀਖ ਨੂੰ ਦੇਖੋ, ਇਤਿਹਾਸ ਨੂੰ ਪੜ੍ਹੋ, ਤੇ ਉੱਥੇ ਯਹੂਦੀ ਲੋਕ ਔਰ ਦੂਸਰੇ ਲੋਕ, ਇਹ ਤੇ ਬੜੇ 1000 ਸਾਲ ਦੇ ਕਦੇ ਬਾਅਦ ਯਹੂਦੀ ਲੋਕ ਜਿਹੜੇ ਨੇ ਉਹ ਆਏ ਨੇ। ਜਦੋਂ ਪ੍ਰਭੂ ਨੇ ਸੈਬਤ ਦਾ ਹੁਕਮ ਦਿੱਤਾ ਪਹਿਲੇ ਦਿਨ, ਉਦੋਂ ਯਹੂਦੀ ਵਗੈਰਾ ਕੋਈ ਨਹੀਂ ਸਨ ਉੱਥੇ। No, the Sabbath was God's gift to all of humanity. ਇਹਦਾ ਅਰਥ ਹੈ ਕਿ ਸੈਬਤ ਦਾ ਜਿਹੜਾ ਸਬਤ ਮਨਾਇਆ ਜਾਣਾ, ਉਹ ਜੋ ਵੀ ਮਨੁੱਖ ਇਸ ਦੁਨੀਆ ਤੇ ਪੈਦਾ ਹੋਏ ਨੇ ਉਹਨਾਂ ਵਾਸਤੇ ਹੈ। And by the way, even if as a Christian I didn't have to keep the Sabbath, I still would keep the Sabbath. ਔਰ ਜੇ ਮੈਂ ਕਹਾਂ ਇੱਕ ਮਸੀਹ ਹੁੰਦੇ ਆ ਕਿ ਮੈਨੂੰ ਜ਼ਰੂਰਤ ਨਹੀਂ ਹੈ ਕਿ ਮੈਂ ਸੈਬਤ ਨੂੰ ਮੰਨਾਂ, ਪਰ ਫਿਰ ਵੀ ਹਕੀਕਤ ਦੇ ਵਿੱਚ ਮੈਂ ਉਹ ਹਫਤੇ ਨੂੰ ਮੰਨਦਾ ਹਾਂ। Christians today look at the Sabbath as if it was some type of jail sentence, but to us it's the biggest blessing in the world. ਔਰ ਬਹੁਤ ਸਾਰੇ ਮਸੀਹ ਲੋਕ ਸੋਚਦੇ ਨੇ ਜਾਂ ਦੂਸਰੇ ਲੋਕ ਸੋਚਦੇ ਨੇ ਕਿ ਜਿਹੜਾ ਇਹ ਸੈਬਤ ਨੂੰ ਮਨਾਉਣਾ, ਜਿਹੜਾ 7ਵਾਂ ਦਿਨ ਜਿਹੜਾ ਹੈ, ਇਹ ਇੱਕ ਤੇ ਬੜੀ ਇਹ ਘਬਰਾਹਟ ਜਿਹੜੀ ਆ ਜੇਲ੍ਹ ਜੀ ਬਣ ਜਾਂਦੀ ਆ ਸੀ। ਪਰ ਇਹ ਸਾਡੇ ਲਈ ਤੇ ਨਹੀਂ, ਇਹ ਜਦੋਂ ਖੁਸ਼ੀ ਨਾਲ ਮਨਾਈਏ ਤੇ
ਇਸ 'ਚ ਬਰਕਤਾਂ ਨੇ ਪ੍ਰਭੂ ਨੇ ਕਿਹਾ। And it wasn't just a gift and a blessing to Israel, it was a gift to all mankind. ਇਹ ਸੈਬਤ ਦੀਆਂ ਜਿਹੜੀਆਂ ਬਲੈਸਿੰਗ ਨੇ ਮਿਲਦੀਆਂ ਨੇ ਜੋ ਪ੍ਰਭੂ ਨੇ ਕਿਹਾ ਉਹ ਸਿਰਫ ਯਹੂਦੀਆਂ ਵਾਸਤੇ ਨਹੀਂ ਸੀ, ਦੂਸਰਿਆਂ ਵਾਸਤੇ ਨਹੀਂ, ਇਹ ਤਾਂ ਸਾਰੀ ਦੁਨੀਆ ਵਾਸਤੇ ਹੈ, ਸਾਡੇ ਲਈ ਵੀ ਹੈ। Now, this is the part of the story where we again see that the Sabbath pre-existed the giving of Moses the 10 Commandments at Sinai. ਔਰ ਅਸੀਂ ਇਹਦੇ ਵਿੱਚ ਦੇਖਦੇ ਹਾਂ ਕਿ ਬਾਈਬਲ ਦੇ ਮੁਤਾਬਕ, ਪ੍ਰਭੂ ਦੀ ਬਾਣੀ ਦੇ ਮੁਤਾਬਕ, ਮੂਸਾ ਨੇ ਜਦੋਂ ਇਸਰਾਏਲੀਆਂ ਨੂੰ ਕੱਢ ਕੇ ਲਿਆਂਦਾ ਤੇ ਪ੍ਰਭੂ ਨੇ ਲਿਖ ਕੇ ਦਿੱਤਾ, ਇਹ ਤਾਂ ਉਹਨਾਂ ਤੋਂ ਪਹਿਲਾਂ 1000 ਸਾਲ ਜਿਹੜਾ ਸੀ ਸੈਬਤ ਉਦੋਂ ਵੀ ਹਾਜ਼ਰ ਸੀ ਔਰ ਦੁਨੀਆ ਦੇ ਵਾਸਤੇ ਸੀ। If you get a chance, read the story yourself, Exodus chapter 16. ਔਰ ਤੁਸੀਂ ਅਗਰ ਕੂਚ ਦੀ ਕਿਤਾਬ ਜਿਹੜੀ ਆ, ਦੂਸਰੀ ਕਿਤਾਬ ਜਾਂ ਤੀਸਰੀ ਜਿਹੜੀ ਆ, ਉਹਦੇ 'ਚ ਤੁਸੀਂ ਪੜ੍ਹੋਗੇ ਤੇ ਉਹਦਾ 16ਵਾਂ ਅਧਿਆਇ ਜਿਹੜਾ ਉਹਦੇ 'ਚ ਤੁਹਾਨੂੰ ਬਿਲਕੁਲ ਪਤਾ ਚੱਲੇਗਾ ਬੇਵਿਸਤਾਰ ਦੇ ਵਿੱਚ। The 10 Commandments didn't come until 4 chapters later in chapter 20. ਔਰ ਇਹ ਜਿਹੜੇ ਤੁਸੀਂ ਦੇਖੋ ਕਿ ਇਹ ਘੱਟੋ ਘੱਟ 4 ਜਿਹੜੇ ਅਧਿਆਏ ਨੇ ਉਹਦੇ ਤੋਂ ਸ਼ਬਦ ਦਾ ਜ਼ਿਕਰ ਨਹੀਂ, ਬਾਅਦ ਵਿੱਚ ਜ਼ਿਕਰ ਆਉਂਦਾ ਹੈ। The simple version of this story is that 6 days a week, God rained food down for his people for them to eat. ਔਰ 16ਵੇਂ ਵਿਵਸਥਾ ਦੀ ਪੁਸਤਕ ਉਹਦੇ 16ਵੇਂ ਅਧਿਆਇ 'ਚ ਦੇਖੋਗੇ ਕਿ ਪ੍ਰਭੂ ਨੇ ਅਸਮਾਨ ਦੇ ਉੱਤੋਂ, ਸਵਰਗ ਦੇ ਉੱਤੋਂ ਜਿਹੜਾ ਖਾਣਾ ਸੀ ਇਸਰਾਏਲੀਆਂ ਵਾਸਤੇ ਘੱਲਿਆ। Yeah, that food was called manna. ਔਰ ਉਹਨੂੰ ਇਸਰਾਏਲੀ ਕਹਿੰਦੇ ਸੀ ਮੈਨਾ ਆਇਆ ਉੱਤੋਂ। And every single day they had to cook and eat what God rained down. They couldn't take some and save it because it would spoil. ਔਰ ਉਹਨਾਂ ਨੂੰ ਹਰ ਹਫਤੇ ਜਿਹੜਾ ਸੀ ਉਹ ਸੈਬਤ ਦੇ ਦਿਨ ਨੂੰ ਉਸ ਤੋਂ ਪਹਿਲਾਂ ਹੀ ਜਿਹੜਾ ਸੀ ਖਾਣਾ ਜਿਹੜਾ ਪ੍ਰਭੂ ਘੱਲਦਾ ਸੀ ਸਵਰਗ ਦੇ ਉੱਤੋਂ, ਉਹਨਾਂ ਨੂੰ ਇਕੱਠਿਆਂ ਕਰਕੇ ਤੇ ਫਰਾਈਡੇ ਤੋਂ ਪਹਿਲਾਂ ਉਹਨਾਂ ਨੂੰ ਉਬਾਲਣਾ ਪੈਂਦਾ ਸੀ। Yeah, but on the 6th day, on Friday, God rained them down enough food, and then overnight they were able to keep it, and it did not spoil. It was a miracle, and it taught them to keep the Sabbath. God didn't want them out there working and collecting food on the Sabbath. ਔਰ ਜਦੋਂ ਸ਼ੁੱਕਰਵਾਰ ਦਾ ਦਿਨ ਆਉਂਦਾ ਸੀ ਤੇ ਪ੍ਰਭੂ ਦੂਣਾ ਉਹਨਾਂ ਦੇ ਵਾਸਤੇ ਜਿਹੜਾ ਸਵਰਗ ਦੇ ਉੱਤੋਂ ਖਾਣਾ ਘੱਲਦਾ ਸੀ, ਔਰ ਉਹ ਇਕੱਠਿਆਂ ਕਰਕੇ ਤੇ ਜਦੋਂ ਬਣਾਉਂਦੇ ਸੀ ਉਹਨਾਂ ਨੂੰ ਤਿਆਰ ਕਰਦੇ ਸੀ ਤੇ ਸੈਬਤ ਦੇ ਦਿਨ ਉਹ ਖਾਣਾ ਜਿਹੜਾ ਉਹ ਖਰਾਬ ਨਹੀਂ ਸੀ ਹੁੰਦਾ। ਸਵੇਰ ਦੇ ਵੇਲੇ ਫਰਾਈਡੇ ਨੂੰ ਬਿਲਕੁਲ ਜੋ ਤਿਆਰ ਕਰਕੇ ਰੱਖ ਲੈਂਦੇ ਸੀ, ਸੈਬਤ ਨੂੰ ਸਾਰਾ ਦਿਨ ਉਹ ਇੱਦਾਂ ਰਹਿੰਦਾ ਸੀ, ਪਰ ਉਹ ਖਰਾਬ ਨਹੀਂ ਸੀ ਹੁੰਦਾ। Okay, so in the Old Testament, 2 of the 4 times that the Sabbath is called a sign, it talks about our sanctification. ਔਰ ਇਸ ਹੁਕਮ ਦੇ ਵਿੱਚ 4 ਵਾਰੀ ਅਸੀਂ ਉਹਦਾ ਜ਼ਿਕਰ ਪੜ੍ਹਦੇ ਹਾਂ ਕਿ ਪ੍ਰਭੂ ਨੇ ਕਿਹਾ ਕਿ ਇਹ ਤੁਹਾਡੇ ਤੇ ਮੇਰੇ ਵਿੱਚ ਸੈਬਤ ਜਿਹੜਾ ਉਹ ਨਿਸ਼ਾਨ ਹੋਏਗਾ ਕਿ ਤੁਸੀਂ ਮੇਰੇ ਹੋ ਤੇ ਮੈਂ ਤੁਹਾਡਾ ਹਾਂ। So sanctification, it's a big Bible word, right? ਔਰ ਇਹ ਪਵਿੱਤਰ ਠਹਿਰ ਜਾਣਾ ਜਾਂ ਪਵਿੱਤਰ ਹੋ ਜਾਣਾ, ਇਹ ਬਾਈਬਲ ਦੇ ਵਿੱਚ ਜਿਹਨੂੰ ਸੈਂਕਟੀਫਾਈਡ ਕਹਿੰਦੇ ਆ, ਇਹ ਇੱਕ ਬੜਾ ਵੱਡਾ ਸ਼ਬਦ ਪਾਇਆ ਜਾਂਦਾ। The easiest way for me to explain sanctification is if I compare it to the word rehabilitation. ਔਰ ਜੋ ਪਵਿੱਤਰ ਠਹਿਰਾਇਆ ਜਾਣ ਦਾ ਅਰਥ ਹੈ, ਅਗਰ ਉਹਦਾ ਅਰਥ ਡਿਟੇਲ ਦੇ ਵਿੱਚ ਜਾਂ ਖੋਲ ਕੇ ਦੇਖੀਏ ਤਾਂ ਉਹਦਾ ਮਤਲਬ ਇਹ ਹੈ ਕਿ ਵਿਗੜੀ ਹੋਈ ਚੀਜ਼ ਨੂੰ ਫਿਰ ਉਹਨੂੰ ਮੁਕੰਮਲ ਕਰ ਦੇਣਾ, ਉਹਨੂੰ ਠੀਕ ਕਰ ਦੇਣਾ। Think of a prisoner when they get out of jail. ਅਗਰ ਤੁਸੀਂ ਇੱਕ ਕੈਦੀ ਜਿਹੜਾ ਜਦੋਂ ਇੱਕ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਦਾ, They're free, they're happy, right? ਔਰ ਉਹ ਬਾਹਰ ਨਿਕਲ ਕੇ ਬਹੁਤ ਖੁਸ਼ ਹੋ ਜਾਂਦਾ। But most statistics show that unless something happens, they're just going to do the same thing and end up right back in jail. ਔਰ ਬਹੁਤ ਸਾਰੇ ਜਿਹੜਾ ਉਹਦਾ ਨਤੀਜਾ ਅਸੀਂ ਦੇਖਿਆ ਕਿ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ ਤਾਂ ਮੁੜ ਕੇ ਜੇਲ੍ਹ ਚੋਂ ਬਾਹਰ ਛੁੱਟ ਕੇ ਵੀ ਫਿਰ ਉਹੀ ਕੰਮ ਜਿਹੜੇ ਨੇ ਉਹ ਕਰਨਾ ਸ਼ੁਰੂ ਕਰ ਦਿੰਦੇ ਆ। Yeah, so once they get out and they're free, they have to go through a social rehabilitation process. ਔਰ ਬਹੁਤ ਵਾਰੀ ਜਦੋਂ ਕੈਦ ਵਿੱਚੋਂ ਬਾਹਰ ਆਉਂਦੇ ਨੇ ਤੇ ਉਹਨਾਂ ਦੇ ਸੁਧਾਰ ਵਾਸਤੇ ਕਾਫੀ ਉਹਨਾਂ ਨੂੰ ਸਿਖਾਉਣਾ ਪੈਂਦਾ। Yeah, they got to learn to work and do all of these other things again, right? ਉਹਨਾਂ ਨੂੰ ਫਿਰ ਸਮਝਾਉਣਾ ਪੈਂਦਾ ਜਾਂ ਦੱਸਿਆ ਜਾਂਦਾ ਕਿ ਉਹ ਕਿਸ ਤਰ੍ਹਾਂ ਆਪਣੇ ਹੱਥਾਂ ਦੀ ਕਮਾਈ ਕਰ ਸਕਦੇ ਨੇ। Right. The point is there's a process, there's things in place for them to help them not make those same mistakes to go back. ਇਸ ਦਾ ਅਰਥ ਹੈ ਕਿ ਜੇਲ੍ਹ ਚੋਂ ਆਉਣ ਦੇ ਬਾਅਦ ਫਿਰ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਤਾਂ ਕਿ ਉਹ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨ ਔਰ ਫਿਰ ਉਹ ਭੈੜੇ ਕੰਮ ਵਿੱਚ ਮੁੜ ਕੇ ਨਾ ਜਾਣ। So justification, that's when God
frees us, right? He turns us loose. We leave Egypt. ਔਰ ਜਿਹੜਾ ਇਹ ਆ ਕਿ ਜਦੋਂ ਸਾਡੇ ਪਾਪ ਜਦੋਂ ਮਾਫ ਹੋ ਜਾਂਦੇ ਆ ਤੇ ਉਦੋਂ ਪ੍ਰਭੂ ਸਾਡੇ ਸਾਰਿਆਂ ਪਾਪਾਂ ਨੂੰ ਮਾਫ ਕਰਕੇ ਤੇ ਸਾਨੂੰ ਪਾਪਾਂ ਤੋਂ ਆਜ਼ਾਦ ਕਰਦਾ। But then the sanctification, the rehabilitation begins. ਔਰ ਫਿਰ ਉਸ ਦਿਨ ਤੋਂ ਜਦੋਂ ਪ੍ਰਭੂ ਨੇ ਸਾਡੇ ਪਾਪ ਜਿਸ ਦਿਨ ਉਹ ਮਾਫ ਕਰ ਦਿੰਦੇ ਨੇ ਤੇ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਤਬਦੀਲੀ ਜਿਹੜੀ ਆ ਸਹਿਜੇ ਆਉਣੀ ਸ਼ੁਰੂ ਹੋ ਜਾਂਦੀ ਹੈ। It helps change us and prepare us to continue moving forward and not go back. ਔਰ ਉਹਦੇ ਵਿੱਚ ਫਿਰ ਸਾਡੀ ਪ੍ਰਭੂ ਸਹਾਇਤਾ ਕਰਦਾ ਕਿ ਅਸੀਂ ਉਹ ਪਿੱਛੇ ਭੈੜਿਆਂ ਕੰਮਾਂ ਵੱਲ ਨਾ ਜਾਈਏ ਔਰ ਉਸ ਤਰ੍ਹਾਂ ਕਰਦੇ ਕਰਦੇ ਇੱਕ ਅੱਛੇ ਕੰਮ ਕਰਨ ਲਈ ਸਾਡੀ ਆਦਤ ਬਣ ਜਾਏ। I've heard one person say that justification is what God does for us. ਔਰ ਕਿਸੇ ਨੇ ਸਾਨੂੰ ਦੱਸਿਆ ਕਿ ਪਵਿੱਤਰ ਠਹਿਰਾਉਣ ਦਾ ਮਤਲਬ ਹੈ ਕਿ ਪ੍ਰਭੂ ਸਾਡੇ ਜੀਵਨ ਵਿੱਚ ਕਿੱਦਾਂ ਤਬਦੀਲੀ ਲਿਆਉਂਦਾ। But sanctification is what God does in us. ਔਰ ਫਿਰ ਉਹ ਸਾਨੂੰ ਫਿਰ ਸਾਡੇ ਪਾਪ ਮਾਫ ਕਰਕੇ ਤੇ ਜੋ ਫਿਰ ਪ੍ਰਭੂ ਸਾਡੇ ਜੀਵਨ ਦੇ ਵਿੱਚ ਉਹ ਸਫਾਈ ਕਰਦਾ ਉਹਨੂੰ ਅਸੀਂ ਸੈਂਕਟੀਫਿਕੇਸ਼ਨ ਕਹਿੰਦੇ ਹਾਂ। Yep, justification is getting us out of Egypt. ਔਰ ਜਿਹਨੂੰ ਅਸੀਂ ਜਸਟੀਫਿਕੇਸ਼ਨ ਕਹਿੰਦੇ ਆ ਜਾਂ ਕਿ ਪਵਿੱਤਰ ਠਹਿਰਾਏ ਦਾ ਜਾਣ ਦਾ ਮਤਲਬ ਹੈ ਕਿ ਸਾਨੂੰ ਭੈੜਿਆਂ ਕੰਮਾਂ ਚੋਂ ਮਿਸਰ ਵਿੱਚੋਂ ਬਾਹਰ ਕੱਢ ਕੇ। And sanctification or rehabilitation is getting Egypt out of us. ਔਰ ਉਹ ਜਦੋਂ ਬਾਹਰ ਕੱਢ ਕੇ ਫਿਰ ਜਿਹੜੇ ਤਮਾਮ ਉਹ ਜਿੱਦਾਂ ਇਸਰਾਏਲੀਆਂ ਨੂੰ ਬਾਹਰ ਕੱਢ ਕੇ ਤੇ ਜੋ ਉਹਨਾਂ ਦੀ ਆਦਤਾਂ ਮਿਸਰ ਦੇ ਵਿੱਚ ਸੀ ਉਹਨਾਂ ਨੂੰ ਸਾਰੀਆਂ ਗੱਲਾਂ ਜਿਹੜੀਆਂ ਸੀ ਬਾਹਰ ਕੱਢਣੀਆਂ ਪਈਆਂ। ਸਾਨੂੰ ਜਦੋਂ ਪ੍ਰਭੂ ਪਵਿੱਤਰ ਕਰਦਾ ਹੈ ਸਾਡੇ ਪਾਪ ਮਾਫ ਕਰਦਾ ਹੈ ਤੇ ਉਹ ਪੁਰਾਣੀਆਂ ਗੱਲਾਂ ਆਦਤਾਂ ਜਿਹੜੀਆਂ ਉਹਨਾਂ ਦੇ ਵਿੱਚ ਸਾਡਾ ਸੁਧਾਰ ਹੁੰਦਾ ਪ੍ਰਭੂ ਕਰਦਾ ਹੈ। And part of that process is the Sabbath. It's keeping the Sabbath and having that Sabbath experience. ਔਰ ਉਹਦਾ ਇੱਕ ਅਰਥ ਇਹ ਵੀ ਹੈ ਕਿ ਜਦੋਂ ਸਬਤ ਨੂੰ ਪ੍ਰਭੂ ਦੇ ਦਿਨ ਨੂੰ ਅਸੀਂ ਮੰਨਦੇ ਹਾਂ ਤੇ ਪ੍ਰਭੂ ਦੀ ਸਹਾਇਤਾ ਲਾ ਕੇ ਅਸੀਂ ਹੋਰ ਵੀ ਕਈ ਆਪਣੀਆਂ ਜ਼ਿੰਦਗੀਆਂ ਦਾ ਸੁਧਾਰ ਜਿਹੜਾ ਕਰਦੇ ਹਾਂ। Okay, so take a look at this quotation in closing. ਔਰ ਅੰਤ ਦੇ ਵਿੱਚ ਆ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਤੇ ਇਹਦੇ ਤੇ ਗੌਰ ਕਰੋ। It says, great blessings are enfolded or associated in the observance or the keeping of the Sabbath. ਔਰ ਦੇਖਿਆ ਕਿ ਪ੍ਰਭੂ ਦੇ ਦਿਨ ਨੂੰ ਮੰਨਣ ਦੇ ਨਾਲ ਉਹ ਜਿਹੜੀਆਂ ਬਰਕਤਾਂ ਦੀ ਜਿਹੜੀ ਬੁੱਕਲ ਖੁੱਲ ਜਾਂਦੀ ਆ ਪ੍ਰਭੂ ਦੇ ਪਾਸੋਂ ਉਹ ਬਹੁਤ ਸਾਰੀਆਂ ਪ੍ਰਭੂ ਦੇ ਮਰਜ਼ੀ ਦੇ ਮੁਤਾਬਕ ਸਾਡੇ ਜੀਵਨ ਦੇ ਵਿੱਚ ਆ ਜਾਂਦੀਆਂ ਨੇ। And God desires that the Sabbath day shall be a day of joy for us. ਔਰ ਪ੍ਰਭੂ ਚਾਹੁੰਦਾ ਹੈ ਕਿ ਸਬਤ ਦੇ ਦਿਨ ਨੂੰ ਉਹ ਸਾਡਾ ਦਿਨ ਹੋਣਾ ਚਾਹੀਦਾ ਜਿਹਦੇ ਵਿੱਚ ਅਸੀਂ ਆਨੰਦ ਮਾਣ ਸਕੀਏ ਕਿ ਪ੍ਰਭੂ ਦੇ ਨਾਲ ਗੁਫ਼ਤਗੂ ਕਰ ਸਕੀਏ ਉਹਦੇ ਵਿੱਚ ਰਹਿ ਸਕੀਏ ਸਾਨੂੰ ਬਰਕਤਾਂ ਦੇ ਸਕੇ। And God desires that through the Sabbath experience that our minds will connect to His. ਔਰ ਪ੍ਰਭੂ ਇਹ ਵੀ ਚਾਹੁੰਦਾ ਕਿ ਜਦੋਂ ਅਸੀਂ ਉਹਨਾਂ ਕਿਹਾ ਕਿ ਸਬਤ ਦੇ ਦਿਨ ਨੂੰ ਯਾਦ ਰੱਖੋ ਤੇ ਇਸ ਨਾਲ ਗੱਲਾਂ ਨੂੰ ਦਿਮਾਗ ਦੇ ਵਿੱਚ ਰੱਖ ਕੇ ਤੇ ਸਾਡੇ ਜਿਹੜੇ ਖਿਆਲ ਨੇ ਪ੍ਰਭੂ ਦੇ ਨਾਲ ਜੁੜੇ ਰਹਿੰਦੇ ਨੇ। And by getting to know Him, by spending time with Him, we will have life and peace. ਔਰ ਸਬਤ ਦੇ ਦਿਨ ਉਹਦੇ ਦਿਨ ਦੇ ਵਿੱਚ ਉਹਨੂੰ ਯਾਦ ਕਰਕੇ ਉਹਦੀਆਂ ਬਰਕਤਾਂ ਗਿਣ ਕੇ ਤੇ ਅਸੀਂ ਫਿਰ ਦੇਖਦੇ ਹਾਂ ਕਿ ਉਸ ਦਿਨ ਦੇ ਸਾਡੇ ਖਿਆਲ ਪ੍ਰਭੂ ਦੇ ਨਾਲ ਜੁੜਦੇ ਨੇ। Truly keeping the Sabbath is a unique sign of God's people. ਹਕੀਕਤ ਇਹ ਹੈ ਕਿ ਇਸ ਦਿਨ ਨੂੰ ਪਵਿੱਤਰ ਰੱਖਦਿਆਂ ਹੋਇਆਂ ਇੱਕ ਵੱਡਾ ਨਿਸ਼ਾਨ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਦੇਖਦੇ ਹਾਂ ਕਿ ਪ੍ਰਭੂ ਸਾਡਾ ਪੈਦਾ ਕਰਨ ਵਾਲਾ ਹੈ ਸੰਸਾਰ ਦਾ ਪੈਦਾ ਕਰਨ ਵਾਲਾ ਹੈ। If you've never heard of the Sabbath idea before and you know nothing about it, reach out and contact your local Seventh-day Adventist Church. ਔਰ ਅਗਰ ਤੁਸੀਂ ਇਹ ਸਬਤ ਦੇ ਬਾਰੇ ਜਾਂ ਪ੍ਰਭੂ ਦਾ ਦਿਨ ਜਿਹੜੇ ਦੇ ਬਾਰੇ ਪਹਿਲੀ ਵਾਰੀ ਸੁਣ ਰਹੇ ਹੋ ਤੇ ਜ਼ਰੂਰ ਆਪਣੇ ਆਪ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋ ਕਿ ਸੈਵਨਥ ਡੇ ਦਾ ਕੋਈ ਪਾਸਟਰ ਜਾਂ ਚਰਚ ਆ ਤੇ ਉਹਦੇ ਨਾਲ ਤੁਸੀਂ ਆਪਣਾ ਨਾਤਾ ਕਾਇਮ ਕਰੋ। Or you can leave a message down in the comment section below and ask my dad and we'll get back to you. ਜੇ ਨਹੀਂ ਤਾਂ ਇਸ ਲੈਸਨ ਦੇ ਅੰਤ ਵਿੱਚ ਉਹ ਜਗ੍ਹਾ ਹੈ ਕਿ ਤੁਸੀਂ ਉਹਦੇ ਵਿੱਚ ਪ੍ਰਸ਼ਨ ਕਰ ਸਕਦੇ ਹੋ ਸਾਨੂੰ ਸਵਾਲ ਪੁੱਛ ਸਕਦੇ ਹੋ ਔਰ ਤੁਹਾਡੀ ਸਹਾਇਤਾ ਹੋ ਸਕਦੀ ਹੈ। We'll share with you how we keep the Sabbath ourselves and what it means to us as Christians. ਔਰ ਤੁਸੀਂ ਸਾਡੇ ਕੋਲੋਂ ਇਸ ਗੱਲ ਦਾ ਵੀ ਪਤਾ ਕਰ ਸਕਦੇ ਹੋ ਕਿ ਜਦੋਂ ਅਸੀਂ ਸਬਤ ਦੇ ਦਿਨ ਨੂੰ ਪ੍ਰਭੂ ਦੇ ਦਿਨ ਦੇ ਵਿੱਚ ਉਹਦੇ ਨਾਲ ਗੱਲਬਾਤ ਕਰਦੇ ਹਾਂ ਉਹ ਤੋਂ ਬਰਕਤਾਂ ਲੈਂਦੇ ਹਾਂ ਤੇ ਉਸ ਦਾ ਕਿਸ ਤਰ੍ਹਾਂ ਦਾ ਆਨੰਦ ਆ ਔਰ ਤੁਸੀਂ ਹੋਰ ਵੀ ਸਬਤ ਦੇ ਬਾਰੇ ਜਾਣੂ ਹੋ ਸਕਦੇ ਹੋ ਔਰ ਪ੍ਰਭੂ ਕੋਲੋਂ ਬਰਕਤਾਂ ਲੈ ਸਕਦੇ ਹੋ।
So that brings us to the end of this lesson. ਔਰ ਫਿਰ ਇਸ ਸਬਕ ਦਾ ਲੈਸਨ ਦਾ ਅੰਤ ਹੋਇਆ ਹੈ। My dad and I were so glad to see you, and we can't wait to see you back again next week. ਔਰ ਅਗਲੇ ਹਫਤੇ ਅਸੀਂ ਬਹੁਤ ਇੰਤਜ਼ਾਰ ਕਰਾਂਗੇ ਤੁਹਾਨੂੰ ਫਿਰ ਮਿਲਣ ਦੀ। And now my pop is going to close by praying for you. ਔਰ ਹੁਣ ਮੈਂ ਤੁਹਾਡੇ ਨਾਲ ਮਿਲ ਕੇ ਪ੍ਰਾਰਥਨਾ ਕਰਾਂਗਾ। ਔਰ ਆਓ ਅਸੀਂ ਲੈਟਸ ਪ੍ਰੇ ਮਿਲ ਕੇ ਪ੍ਰਾਰਥਨਾ ਕਰੀਏ। ਧੰਨਵਾਦ ਕਰਦੇ ਹਾਂ ਪ੍ਰਭੂ ਤੁਹਾਡੇ ਉਸ ਪਵਿੱਤਰ ਨੇਮ ਵਾਸਤੇ, ਤੁਹਾਡੇ ਇਕਰਾਰ ਵਾਸਤੇ ਕਿ ਜਦੋਂ ਤੁਸੀਂ ਕਿਹਾ ਕਿ ਮੈਂ ਤੁਹਾਨੂੰ ਬਹੁਤ ਸਾਰੀਆਂ ਬਰਕਤਾਂ ਦਿਆਂਗਾ, ਔਰ ਉਹਨਾਂ ਨੇਮ ਦੇ ਵਿੱਚ ਤੁਸੀਂ ਖਾਸ ਤੌਰ 'ਤੇ ਉਹ ਦਿਨ ਜਿਸ ਨੂੰ ਤੁਸੀਂ ਪਵਿੱਤਰ ਠਹਿਰਾਇਆ ਹੈ, ਸਾਡੇ ਵਾਸਤੇ ਤੁਸੀਂ ਹੁਕਮ ਕੀਤਾ ਕਿ ਇਸ ਦੇ ਦਿਨ ਮੇਰੇ ਪਾਸ ਆਓ, ਮੈਨੂੰ ਯਾਦ ਕਰੋ ਔਰ ਮੇਰੇ ਕੋਲ ਪਾਪਾਂ ਦੀ ਜੋ ਮਾਫੀਆ ਮੰਗ ਸਕਦੇ ਹੋ, ਮੈਂ ਤੁਹਾਨੂੰ ਬਹੁਤ ਸਾਰੀਆਂ ਬਰਕਤਾਂ ਦਿਆਂਗਾ। ਇਹ ਪ੍ਰਭੂ ਅਗਰ ਮੇਰੇ ਜੋ ਵੀ ਅੱਜ ਸੁਣਨ ਵਾਲੇ ਦੋਸਤ ਜਾਂ ਜੋ ਕੋਈ ਵੀ ਤੇਰੇ ਲੋਕ ਨੇ ਪ੍ਰਭੂ, ਜਿਨ੍ਹਾਂ ਦੇ ਦਿਲ ਦੇ ਵਿੱਚ ਅੱਜ ਦਾ ਦਿਨ ਪਹੁੰਚਿਆ ਹੈ, ਇਸ ਦੇ ਬਾਰੇ ਜੋ ਕੁਝ ਵੀ ਸਿੱਖਣਾ ਚਾਹੁੰਦੇ ਆ ਪ੍ਰਭੂ, ਤੁਸੀਂ ਉਹਨਾਂ ਦੇ ਦਿਲਾਂ ਨੂੰ ਖੋਲੋ ਔਰ ਉਹਨਾਂ ਨੂੰ ਆਪਣਾ ਬਣਾਓ, ਔਰ ਸਾਡੇ ਨਾਲ ਉਹਨਾਂ ਦਾ ਵੀ ਹੋ ਸਕੇ ਤੇ ਨਾਤਾ ਜੋੜ ਦਿਓ, ਕਿਉਂਕਿ ਪ੍ਰਭੂ ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਹੋ ਔਰ ਹਰ ਸ਼ਖਸ ਨੂੰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਾਸ ਆਏ। ਸਾਡੀ ਇਸ ਪ੍ਰਾਰਥਨਾ ਨੂੰ ਸੁਣੋ, ਕਬੂਲ ਕਰੋ। ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ, ਆਮੀਨ। Amen.